जनाब माशाल्लाह एक कुल्ले रंग का घोड़ा जनाब खलोता है कट्ठी उत्ते पाई हुई है तो वीर जी तुहानू असीं दिखाने आ खड़ोता है असी दूसरा जरा पुछने दी कि कीमत शीमत की है की है पहले तो मैं घोड़ा दिखा दूँगा उस तो बाद रेट शेट कर लें अक्सर जड़े कहने इतने जानवर आते हैं थारू परेड भी आते हैं और यह देखो वड्डी घोड़ी है थारू परेड और इंदा भी रेट शेट लैने कि इस टाइम थारू परेड का की रेट शेट की है पुछ लें आप इन पेल इन को पुछ लें और अजे तक और इन्हों इतें लिया और मोड़ तो सही किन्ने पैसे थे इन्दे थारो परेड तो कितने नैक तो हूँ तेरे को रेट पूछ लवे तो की दसेगा या घोड़ी के पिछे पिछे आपे आ जाएंगे बहुत अच्छे रेट तो उन्दे कोलो पूछ रेट किसी को दसेंगे तो तेरे कोलो कोई आएगा नहीं तो इवें सैल करता फिर नहर ते हाँ लो जनाब रेट शेट सानू इन्हें कौन ही दस्या लो जी होर दस जी माशाल्लाह जनाब ए देखो माशाल्लाह खुला घोड़ा जे और कुछ इतने जो दोस्त है ने देखो आ जानवर लैके आए जे नचावन वास्ते और ये भी फॉर सेल है जे और कोई डांस आला भी जानवर तुम लैना चाहते हो तो भी इतों जनाब मिल सकता है तो जनाब अगर तुम विजिट करो मंडी का तो मंडी का जनाब विजिट जरा वह भी तुम कर सकते जे वीर जी के किन्ने पैसे जे घोड़े के 5 लाख अच्छा तो ये भी डांस डूंस करता कि नेज़ाबाजी वाला ठीक है तो उम्र कितनी जनाब इनकी होगी जी 5 साल तो कोई नंबर शंबर है अपने को नहीं सेल नहीं करना जी नहीं सेल करना तो अब अपने को बंदे है अब मुंडा है लै बेचना जो हाँ फिर नहीं जी 5 लाख रुपया जनाब मंगते जी तो माशाल्लाह तुम देखो थोड़ा तो 5 लाख रुपया जनाब मंगते जी बस इे मैं कहना रहा 5 भाई मंगते चलो जनाब एक होर जनाब माशाल्लाह घोड़ी डांस वाली घोड़ी तो इन किन्ने पैसे शाह जी इधर किन्ने पैसे जी 4 लाख रुपया 4 लाख रुपया दे दौ जी चार लो जनाब माशाल्लाह अगे बढ़ने जनाब तो जनाब तुम जी बिस्मिल्लाह जनाब बिस्मिल्लाह सुनाओ की हाल कोई नहीं आज चिरके ही अपने यार बस फिर तुम पता सफर आ जाओ मुड़ अगे आबे देख चलो जी चलो जी लो जी माशाल्लाह मुश्किल रंग का जनाब घोड़ा है जी और डांस वाला अगे आव चल डांस वाला हॉर्स है जी तो माशाल्लाह बहुत चंगा हॉर्स है जी जनाब इनकी कितनी उम्र कितनी जे है 5 साल ठीक है ते डांस करता जे ते वीर जी इन्दे पैसे किन्ने पैसे 3 लाख 3 लाख रुपया ते उम्र किन्नी है उम्र हुण 5 पे लगदा हुण 5 लगदा ते 4 साल उम्र 4 साल उम्र है जे ते नंबर दसो जी अपना 03045 जी 63289908 पट्टी शाहकोट ते शाहकोट दा ठीक हो गया इक्को घोड़ा जनाब हां जी ते होर भी लैंदा जे होर भी है चलो ठीक है लो जनाब पट्टी साहब दा घोड़ा जनाब ते डांस वाला शाहकोट दा तो 3 लाख रुपया जनाब इंदा मांग रहे जी घोड़े का लो जी माशाल्लाह लोग अपने अपने जानवर लैके आए हैं और दोस्त जड़े है शौकीन हजरात जड़े माशाल्लाह है ले लो लो जी माशाल्लाह असी जनाब विजिट कर रहे जी मंडी का अमीनपुर बंगला अमीनपुर बंगला जनाब हर 10 तरीक में इतने लगती है फैसलाबाद तो तकरीबन कोई 13-14 किलोमीटर के फासले से जनाब अमीनपुर बंगला एक पॉइंट है जिथे कि पाकिस्तान की जी सब नालों
ਤੁਸੀਂ ਅਗਰ ਵੱਡੀ ਮੰਡੀ ਵੀ ਕਹੋ ਤਾਂ ਇਹ ਕੋਈ ਜ਼ਿਆਦਾ ਯਾਨੀ ਕਿ ਨਜਾਇਜ਼ ਨਹੀਂ ਹੈ, ਜਾਇਜ਼ ਹੀ ਹੈ। ਅਤੇ ਲਓ ਜਨਾਬ, ਇਹ ਇੱਕ ਸਾਵਾ ਘੋੜਾ ਜੀ। ਵੀਰ ਜੀ ਕਿੰਨੇ ਪੈਸੇ ਦਿੰਦੇ ਸਾਵੇ ਦੇ? ਡੇਢ ਲੱਖ ਰੁਪਈਆ। ਅਤੇ ਉਮਰ ਕੀ ਹੋ ਗਈ ਜੀ ਇਹਦੀ ਸਾਵੇ ਦੀ? 6-7 ਸਾਲ। ਕੋਈ ਯਾਨੀ ਕੋਈ ਨੱਚਦਾ ਨੁੱਚਦਾ ਹੈ, ਭੱਜਦਾ ਹੈ ਨੇਜ਼ਾਬਾਦ? ਠੀਕ ਹੋ ਗਿਆ। ਅਤੇ ਕਿੰਨੇ ਪੈਸੇ ਕਰ ਰਿਹਾ ਜੀ ਮੁੱਲ? ਡੇਢ ਲੱਖ ਰੁਪਈਆ। ਠੀਕ ਹੈ ਜੀ, ਥੋੜ੍ਹਾ ਜਿਹਾ ਘੁਮਾਓਗਾ ਇਹਨਾਂ ਤੋਂ। ਲਓ ਜੀ, 1.5 ਲੱਖ ਰੁਪਇਆ ਜਨਾਬ ਮੰਗਦੇ ਜੇ ਘੋੜੇ ਦਾ। ਅਤੇ ਇਹ ਵੇਖੋ, ਥੋੜ੍ਹਾ ਜਿਹਾ ਟੋਰ ਖਾਣ। ਲਓ ਜੀ, 1.5 ਲੱਖ ਰੁਪਇਆ ਜਨਾਬ ਮੰਗਦੇ ਜੇ। ਨੰਬਰ ਅਸੀਂ ਤੁਹਾਡੇ ਨਾਲ ਸ਼ੇਅਰ ਕਰਨਾ। ਵੀਰ ਜੀ ਨੰਬਰ ਦੱਸੋ ਆਪਣਾ। 0321 7625 485। ਕੀ ਨਾਂ ਕੀ ਤੁਹਾਡਾ? ਬਾਕਰਬਾਸ। ਲਓ ਜੀ, ਮਾਸ਼ਾਅੱਲਾ, ਬਾਕਰਬਾਸ ਭਾਈ ਕੋਲੇ ਜਾਨਵਰ ਜਨਾਬ ਹੈਗਾ ਜੇ। ਅਤੇ ਇੱਥੇ ਹੋਰ ਵੀ ਜਨਾਬ ਲੋਕ ਆਪਣੇ ਆਪਣੇ ਜਾਨਵਰ, ਮਾਸ਼ਾਅੱਲਾ ਦੇਖੋ, ਨਹਿਰ ਦੀ ਪਟੜੀ ਦੇ ਉੱਤੇ ਲੱਗੇ ਹੋਏ ਨੇ, ਆਪਣੇ ਆਪਣੇ ਜਾਨਵਰ ਦੀ ਨੁਮਾਇਸ਼ ਵਗੈਰਾ ਕਰ ਰਹੇ ਨੇ। ਔਰ ਇੱਥੇ ਕੁਛ ਦੋਸਤ ਜਿਹੜੇ ਨੇ ਉਹ ਲੈਣ ਵਾਸਤੇ ਵੀ ਆਏ ਹੋਏ ਨੇ ਔਰ ਦੇਖਣ ਵਾਸਤੇ ਵੀ ਆਏ ਹੋਏ ਨੇ। ਅਤੇ ਇਹ ਦੇਖੋ, ਇੱਕ ਆਦਮੀ ਜਿਹੜਾ ਹੈਗਾ ਨਾ, ਨੁਕਰੀ ਘੋੜੀ ਲੈ ਕੇ ਆਇਆ ਹੋਇਆ। ਲਓ ਜਨਾਬ, ਅੱਗੇ ਵੱਧਦੇ ਨੇ। ਮਾਸ਼ਾਅੱਲਾ, ਤੁਹਾਨੂੰ ਦਿਖਾਉਣੇ ਹੋਰ ਜਾਨਵਰਾਂ ਦੇ ਰੇਟਸ ਵਗੈਰਾ ਇੱਥੇ ਕੀ ਹੈਗੇ ਨੇ, ਇਹ ਬਛੇਰੀ ਦੇ ਤੁਹਾਨੂੰ ਰੇਟਸ ਵਗੈਰਾ ਦੱਸਣੇ। ਵੀਰ ਜੀ ਸਲਾਮ ਅਲੈਕੁਮ। ਕਿੰਨੇ ਪੈਸੇ ਵੀਰ ਜੀ ਇਹਦੇ? 1,70,000 ਰੁਪਇਆ ਜੀ। ਅਤੇ ਉਮਰ ਕਿੰਨੀ ਹੋ ਗਈ ਜੀ ਇਹਦੀ? 7 ਮਹੀਨੇ ਦੀ। ਕੋਈ ਨੰਬਰ ਸ਼ੰਬਰ ਹੈਗਾ ਜੀ ਤੁਹਾਡਾ ਜੀ? ਬੋਲੋ ਤਰਾ। 0342 3535 20 600। ਠੀਕ ਹੋ ਗਿਆ। ਲਓ ਜਨਾਬ, ਮਾਸ਼ਾਅੱਲਾ, ਕੀਮਤ ਤੁਹਾਡੇ ਸਾਹਮਣੇ ਔਰ ਜਾਨਵਰ ਵੀ ਤੁਹਾਡੇ ਸਾਹਮਣੇ। ਥੋੜ੍ਹਾ ਜਿਹਾ ਫੇਰੇਗਾ ਵੀਰ, ਅਸੀਂ ਥੋੜ੍ਹਾ ਜਿਹਾ ਟੋਰ ਕੇ ਉਰਾਂ ਲਿਆ। ਲਓ ਜੀ ਬਛੇਰੀ, ਮਾਸ਼ਾਅੱਲਾ ਤੁਸੀਂ ਦੇਖੀ ਜੇ। ਅੱਗੇ ਵੱਧਦੇ ਨੇ ਜਨਾਬ, ਤੁਹਾਨੂੰ ਹੋਰ ਮਾਸ਼ਾਅੱਲਾ ਜਾਨਵਰ ਵਿਖਾਉਣੇ ਆ। ਜਾਨਵਰ ਤਾਂ ਇੱਥੇ ਕਾਫੀ ਆਏ ਹੋਏ ਨੇ ਜਾਨਵਰ, ਅਤੇ ਤੁਹਾਨੂੰ ਦਿਖਾਉਣੇ ਆ। ਇੱਕ ਹੈ ਇਹ ਬਛੇਰਾ ਹੈਗਾ। ਕਿੰਨੇ ਪੈਸੇ? ਲਓ ਜੀ ਬਛੇਰਾ, ਮਾਸ਼ਾਅੱਲਾ ਤੁਹਾਨੂੰ ਵਿਖਾਉਣਾ ਜੀ। ਫੋਰ ਸੇਲ ਹੈ ਵੀ ਇਹ ਵੀ? ਵੀਰ ਉਹ ਬਛੇਰੀ ਦਾ 2.5 ਲੱਖ ਰੁਪਇਆ। ਇੱਕ ਅੱਖ ਚਿੱਟੀ ਹੈ। ਗੱਲ ਹੀ ਗੋਲ ਹੋ ਗਈ। ਤੂੰ ਦੱਸ, ਇੱਕ ਅੱਖ ਚਿੱਟੀ ਹੈ ਕਿ ਇੱਕ ਕਾਲੀ ਹੈ? ਅੱਛਾ, ਚਲੋ ਵੀ ਠੀਕ ਹੈ, ਠੀਕ ਹੈ ਵੀਰ, ਠੀਕ ਹੈ। ਅੱਛਾ ਠੀਕ, ਅਤੇ ਆ ਵੀ ਤੇਰੇ ਨੇ? ਲਓ ਜਨਾਬ, ਇਹ ਜਾਨਵਰ ਇੱਕ ਇਹਦੇ ਕੋਲੋਂ ਖਲੋਤਾ ਜੇ, ਇਹ ਠੀਕ ਹੈ। ਅਤੇ ਲਓ ਜਨਾਬ, ਇਹ ਘੋੜੀ ਇਹਦੇ ਕੋਲ ਜੇ, ਇੱਕ ਚਿੱਟੀ ਆ ਕੇ ਇੱਕ ਕਾਲੀ ਜੇ। ਅਤੇ ਇਹ ਸਾਵੇ ਜਿਹੜਾ ਇੱਕ ਸਾਵਾ ਹੈ ਵਛੇਰਾ ਖਲੋਤਾ ਜੇ, ਇੱਕ ਲਾਲ ਇਹ ਵਛੇਰਾ ਖਲੋਤਾ ਹੈ, ਲੇਕਿਨ ਹਾਲੇ ਤੀਕਰ ਜਿਹੜਾ ਉਹ ਹੈ ਨਹੀਂ ਕੋਈ ਖਲੋਤਾ ਹੋਇਆ। ਅਤੇ ਲਓ ਜਨਾਬ, ਅੱਗੇ ਮਾਸ਼ਾਅੱਲਾ ਅਸੀਂ ਵੱਧਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਕਾਫੀ ਦੋਸਤ ਇੱਥੇ ਜਿਹੜੇ ਨੇ, ਇਹ ਸਾਰੇ ਖਰੀਦਦਾਰ ਆਏ ਨੇ। ਅੱਗੇ ਵੱਧਦੇ ਹਾਂ ਅਤੇ ਮਾਸ਼ਾਅੱਲਾ ਤੁਹਾਨੂੰ ਹੋਰ ਅਪਡੇਟਸ ਦੇਣਾ। ਐਵੇਂ ਚੈੱਕ ਕਰਦੇ ਕਰਦੇ ਆਪਾਂ ਨੂੰ ਇਨਸ਼ਾਅੱਲਾ ਲੱਭੇਗਾ। ਅੱਛਾ, ਗੱਡੀ 'ਤੇ ਵੀ ਲੱਗਣ ਮਾਲ ਬਹੁਤ ਆਉਣ ਲੱਗਿਆ ਜੀ ਮੰਡੀ 'ਚ। ਅੱਛਾ, ਕਿਹੜੇ ਕਿਹੜੇ ਜਾਨਵਰ ਲਿਆਂਦੇ? ਅੱਛਾ, ਇੱਕ ਹੈਗਾ। ਕਿੰਨਾ ਮੁੱਲ ਕਰ ਰਿਹਾ ਜੀ? ਕਿੰਨਾ ਮੁੱਲ ਕਰ ਰਿਹਾ? ਕਿੰਨੀ ਉਮਰ ਹੋ ਗਈ? 2 ਸਾਲ ਹੈ ਜੀ। 2 ਸਾਲ, 1 ਸਾਲ ਤੇ 4 ਮਹੀਨੇ। ਨਹੀਂ, ਪਹਿਲਾਂ ਆਪਾਂ ਇਹਦੇ ਤੇ ਰਹੀਏ। ਕੋਈ ਲਾਇਆ ਲੋਇਆ ਹੋਇਆ ਕਿਸੇ ਸ਼ਾਇਦ? ਕੋਰਾ? ਠੀਕ ਹੈ। ਲਓ ਜੀ, ਕਿੰਨੇ ਪੈਸੇ ਕਰ ਰਿਹਾ? 5.5 ਲੱਖ ਰੁਪਈਆ। ਲਓ ਜੀ, 5.5 ਲੱਖ ਰੁਪਇਆ ਜਨਾਬ ਮੰਗ ਰਿਹਾ ਜੀ। ਅਤੇ 2 ਸਾਲ ਜਨਾਬ ਇਹਦੀ ਉਮਰ ਹੈਗੀ ਜੀ। ਯਕ ਰੰਗ ਕੁਮੈਤ ਹੈਗਾ ਜੀ। ਅਤੇ ਨੰਬਰ ਬੋਲ ਦਰ ਆਪਣਾ। 0300। ਹਾਂ, 6019791। ਹਾਂ, ਲਓ ਜਨਾਬ, ਨਾਮ ਆਪਦਾ? 0300 60191। ਇਹਦੇ ਕਿੰਨੇ ਪੈਸੇ ਨੇ? ਇਹ ਜੀ ਉਮਰ ਦਾ 1 ਸਾਲ ਤੇ 4 ਮਾਹ ਦਾ। ਹਾਂ, 1 ਸਾਲ ਤੇ 4 ਮਾਹ ਦਾ। ਤੇ ਇਹਦੀ ਹਾਈਟ ਚੈੱਕ ਕਰੋ।
ਇਹਦੇ ਕਿੰਨੇ ਪੈਸੇ ਇਹਦੇ ਜੀ 5 ਲੱਖ ਰੁਪਏ ਇਹਦੇ ਵੀ 5 ਲੱਖ ਤੇ ਇਹਦੇ ਵੀ 5 ਲੱਖ ਇਹਦੇ 5 ਲੱਖ 5.5 ਲੱਖ ਇਹਦੇ 5 ਲੱਖ ਇਸ ਵਾਸਤੇ ਬੱਚਾ ਹੈ ਅੱਛਾ ਲੈ 1 ਸਾਲ ਤੇ 4 ਮਹੀਨਿਆਂ ਦਾ ਤੇ ਇਹਨਾਂ ਵੈਸੇ ਰੇਟ ਕਿਉਂ ਇਹ ਥਰੂ ਰੇਟ ਹੈ ਓਏ ਆਹੋ ਭਾਵੇਂ ਥਰੂ ਰੇਟ ਹੀ ਹੈ ਥਰੂ ਰੇਟ ਇੰਗਲਿਸ਼ ਹੈ ਜੀ ਡਾਕੂਮੈਂਟਸ ਨੇ ਇਹਦੇ ਕਾਗਜ਼ ਨੇ ਬਰਥ ਸਰਟੀਫਿਕੇਟ ਹੈ ਦਾ ਅੱਛਾ ਇਹਦਾ ਜੀ ਬਰਥ ਸਰਟੀਫਿਕੇਟ ਵੀ ਚਲ ਦੱਸ ਦੱਸ ਕਿੰਨੇ ਪੈਸੇ ਉਮਰ ਕਿੰਨੀ ਹੋ ਗਈ ਉਮਰ ਕਿੰਨੀ 5-7 ਮਹੀਨੇ 5-7 ਮਹੀਨੇ 6-7 ਮਹੀਨੇ ਅੱਛਾ ਤੇ ਕਿੰਨੇ ਪੈਸੇ ਨੇ ਕਰ ਦੇ ਦੇ 2 ਲੱਖ ਹੈ 2 ਲੱਖ ਰੁਪਏ ਨੰਬਰ ਦੱਸ ਨੰਬਰ ਆਪਦਾ ਮੋਬਾਈਲ 345 ਜੀ ਹਾਂ 796 97 95 ਤੇ ਨਾਮ ਆਪਦਾ ਨਾਸਰ ਅਲੀ ਜੀ ਨਾਸਰ ਅਲੀ ਪੰਗੂ ਮੋੜ ਲਓ ਜੀ ਵੀਡੀਓ ਅੱਛੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕੀਜੀਏਗਾ ਇਜਾਜ਼ਤ ਚਾਹਨਾ ਜਨਾਬ ਅੱਲਾ ਬਹੁਤ ਅੱਛਾ ਹੈ ਹੋਰ ਵੀ ਜਾਨਵਰ ਹੁੰਦੇ ਨੇ ਜੀ ਡੇਰੇ ਤੇ ਜੀ ਠੀਕ ਹੋ ਲਵਣ ਵਾਲਾ ਹੋਵੇ ਲਵਣ ਵਾਲਾ ਹੋਵੇ ਅੱਜ ਸਾਹਿਬ ਸਿੱਧਾ ਬੇਦਾ ਜੀ ਠੀਕ ਹੋ ਗਿਆ